ਜੀ ਫਰੈਂਡਸ, ਕੱਲ 8/9/2023 ਨੂੰ ਜੀ ਟੈਸਟ ਹੈਗਾ, ਟਾਈਪਿੰਗ ਟੈਸਟ ਤੇ ਲਿੰਕ ਹੈ ਜਿਹੜਾ ਅੱਜ ਹੀ ਪਾਇਆ ਗਿਆ। ਕਲਰਕ ਆਈਡੀ, ਕਲਰਕ ਅਕਾਊਂਟ, ਕਲਰਕ ਲੀਗਲ ਤੇ ਕਲਰਕ ਕੰਪਟੈਂਟ ਆਪਰੇਟਰ ਦਾ। ਪਲੀਜ਼ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ। ਤੁਹਾਡੇ ਸੰਪਰਕ 'ਚ ਜਿੰਨੇ ਨੇ ਸਾਰਿਆਂ ਨੂੰ ਵੀਡੀਓ ਸ਼ੇਅਰ ਕਰ ਦਿੱਤਾ ਕਿ ਕੋਈ ਵੀ ਕੈਂਡੀਡੇਟ ਹੈ ਜਿਹੜਾ ਐਡਮਿਟ ਕਾਰਡ ਡਾਊਨਲੋਡ ਕਰਨ ਤੋਂ ਰਹਿ ਨਾ ਜਾਵੇ। ਐਡਮਿਟ ਕਾਰਡ ਐਪਲੀਕੇਸ਼ਨ ਨੰਬਰ, ਡੇਟ ਆਫ ਬਰਥ ਐਂਟਰ ਕਰਕੇ ਤੁਸੀਂ ਕਰ ਸਕਦੇ ਹੋ। ਦੂਸਰਾ ਤਰੀਕਾ ਹੈ ਜੀ ਸਰਚ ਵਿਦ ਨੇਮ, ਫਾਦਰ ਨੇਮ ਐਂਡ ਡੇਟ ਆਫ ਬਰਥ। ਇਸ ਤੇ ਤੁਸੀਂ ਆਪਣੇ ਨਾਮ ਦੇ 3 ਅੱਖਰ ਹੀ ਐਂਟਰ ਕਰਨੇ ਹੈ, ਫਾਦਰ ਦੇ ਨਾਮ ਦੇ 3 ਅੱਖਰ ਐਂਟਰ ਕਰਨੇ, ਡੇਟ ਆਫ ਬਰਥ ਐਂਟਰ ਕਰਕੇ ਕੈਪਚਾ ਐਂਟਰ ਕਰਕੇ ਗੈਟ ਐਡਮਿਟ ਕਾਰਡ 'ਤੇ ਕਲਿੱਕ ਕਰ ਦੇਣਾ। ਜੇ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਸਾਰਿਆਂ ਨਾਲ, ਲਾਈਕ ਕਰ ਦਿਆ ਕਰ, ਸਾਰਿਆਂ ਤੱਕ ਵੀਡੀਓ ਜਿਹੜੀ ਪਹੁੰਚ ਚੁੱਕੇ। ਉਮੀਦ ਹੈ ਪਲੀਜ਼ ਤੁਸੀਂ ਸਾਰੇ ਕਰੋਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਜਦੋਂ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ 'ਤੇ ਮਿਲੇ। ਠੀਕ ਹੈ ਜੀ। ਕੱਲ੍ਹ ਨੂੰ 8 ਤਰੀਕ ਹੈਗੀ, ਅੱਜ 7 ਤਰੀਕ ਹੈ, ਇਸ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੈਂਡੀਡੇਟ ਹੈ ਜਿਹੜੇ ਐਡਮਿਟ ਕਾਰਡ ਆਪਣੇ ਡਾਊਨਲੋਡ ਕਰ ਲੈਣ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕਰਕੇ ਰੱਖਿਆ ਹੋਇਆ ਤਾਂ ਜਦੋਂ ਵੀ ਕੋਈ ਵੀਡੀਓ ਅਪਲੋਡ ਹੋਊਗੀ ਉਹਦਾ ਮੈਸੇਜ ਨਹੀਂ ਆਊਗਾ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ, ਕਿਉਂਕਿ ਸਬਸਕ੍ਰਾਈਬ ਕਰਨ ਦੇ ਨਾਲ ਜਦੋਂ ਵੀ ਵੀਡੀਓ ਕੋਈ ਅਪਲੋਡ ਕਰਾਂਗੇ ਮੈਸੇਜ ਤੁਰੰਤ ਪਹੁੰਚੂਗਾ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ ਨੇ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲਿਓ। ਅਤੇ YouTube 'ਤੇ ਸਰਚ ਕਰੋਗੇ ਇਨਫੋ ਅਬਾਊਟ ਆਲ ਟੈਕਨੀਕਲ ਵੀਡੀਓ ਲਈ ਇਸ ਚੈਨਲ ਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਲੈਣਾ। ਵਾਰ ਕਹਿੰਦੇ ਆ ਪਲੀਜ਼ ਕਰਕੇ ਜਾਇਓ, ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਦੇਖੋ ਬਹੁਤ ਮਿਹਨਤ ਕਰਨੀ ਪੈਂਦੀ ਹੈ ਕਿ ਫਿਰ ਜਾ ਕੇ ਵੀਡੀਓ ਤਿਆਰ ਹੁੰਦੀ ਹੈ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ ਪਲੀਜ਼ ਇੰਨਾ ਕੁ ਜ਼ਰੂਰ ਸਪੋਰਟ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬੀ ਸੇਫ, ਸਟੇ ਕਨੈਕਟਡ, ਬਾਏ ਬਾਏ।